ਕਾਰਾਂ ਕਾਲੀਆਂ ਹੀ ਰੋਡ ਉੱਤੇ ਰਹਿਣੀਆਂ, ਹੋਣੇ ਨਾਲ ਦੇ ਆ ਪਰ ਹੋਣਾ ਮਹਿਨੀਆਂ। ਉਹ ਚੱਲੂ ਚੈਕਿੰਗ ਤਾਂ ਚਾਰੇ ਪਾਸੇ ਗੋਰੀਏ, ਪਰ ਸਾਡੀ ਨਹੀਂ ਤਲਾਸ਼ੀ ਕਿਸੇ ਲੈਣੀਆਂ। ਉਹ ਜੋ ਕੰਮ ਪੂਰਾ ਡਨ ਠਾ ਠਾ ਕਰੂਗਾ, ਕੰਮ ਪੂਰਾ ਡਨ ਠਾ ਠਾ ਕਰੂਗਾ। ਹੁਣ ਤੈਨੂੰ ਪਤਾ ਉਹ ਹੈ ਬੰਦੇ ਕੌਣ, ਕੱਲ ਜੇਲਾਂ ਵਿੱਚ ਗਏ 7